ਗੱਲ ਜੀ ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ-ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। भाजी सारे दर्शकों ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਜਿਹਦੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੁਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ। ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ। ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ,
ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਹੈ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਤੁਹਾਡੇ ਤੋਂ ਤੁਹਾਡੇ ਦਾ ਪੇਚ ਜਿਹੜੇ ਦੇਖ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਬਾਰੇ ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤੇ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਹੈ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ ਹੈ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਦਰਸ਼ਕਾਂ ਦਾ ਬਹੁਤ ਧੰਨਵਾਦ ਕਰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ-ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਰਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ, ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਗੋਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫਿਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਣੀਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ? ਭਾਜੀ ਇੱਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ,
ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਹੈ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਦੇ ਸਾਰੇ ਦਰਸ਼ਕਾਂ ਦਾ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗੁਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ?
ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਨੇ। ਜੀ ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਰਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਹਿਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ, ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ, ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਹਿਲਾਂ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ
ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ, ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫੇਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ
ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਜੀ ਬਹੁਤ ਜੀ। ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਹੂੰ। ਪਹਿਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ, ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ। ਜਾਂ ਪਲੇਅਰ ਆ ਭਾਜੀ, ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਬਿਲਕੁਲ। ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬੁਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਹਿਲਾਂ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ, ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ, ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ, ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ। ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਹੈ, ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ। ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ ਹੈ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ, ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ, ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ, ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ। ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ,
ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ। ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ, ਗੁਰਦਿਆਲ ਭਾਜੀ ਹੁਣੀ ਸਾਰੀ ਗੋਲਗੋਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਹਿਲਾਂ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਣੀਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ, ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ
ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਆ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ, ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਦੇ ਸਾਰੇ ਦਰਸ਼ਕਾਂ ਦਾ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ, ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ, ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ, ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ, ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ
ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਗੋਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫਿਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ,
ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਦੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਬਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਵਲਗੋਲਗਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ
ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ, ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ, ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ, ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ, ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ,
ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ, ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ, ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ-ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ
ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ, ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ, ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ, ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ, ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ ਹੈ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਭਾਜੀ, ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦਾ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ, ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ, ਦਾ ਦਰਸ਼ਕਾਂ ਦਾ ਸ਼ੁਕਰੀਆ। ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ-ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਰਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ। ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਹਾਂ। ਗਦਿਆਲ ਭਾਜੀ ਹੁਣੀ ਸਾਰੀ ਗੋਲਗਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ, ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ
ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਹੈ, ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਦੇ ਸਾਰੇ ਦਰਸ਼ਕਾਂ ਦੇਖਣ ਦਾ, ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ
ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਜ਼ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਰਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ, ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਗੋਲਗਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫਿਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ
ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ ਉਹਨਾਂ ਨੂੰ ਥੋੜਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤੇ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਆ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗੁਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ।
ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਰਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਹਿਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਬਿਲਕੁਲ। ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਹਿਲਾਂ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ। ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ
ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ
ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ। ਜਾਂ ਪਲੇਅਰ ਆ ਭਾਜੀ, ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਬਿਲਕੁਲ। ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ। ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ। ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ। ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇੱਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ। ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ। ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ।
ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ ਹੈ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ, ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਦੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਦਿਆਲ ਭਾਜੀ, ਡਾਕਟਰ ਸਾਹਿਬ ਹਰਜਿੰਦਰ, ਡਾਕਟਰ ਸਾਹਿਬ, ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ
ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ। ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ, ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ, ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ
ਤੁਰਿਆ ਆਉਂਦਾ ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਿਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ, ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫੇਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ 7 ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਵਲਗੋਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ
ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਫਿਰ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ, ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ, ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ, ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ, ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ।
ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ, ਥੈਂਕ ਯੂ। ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ, ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ-ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ, ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ
ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ, ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ, ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ ਹੈ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਭਾਜੀ ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦਾ ਦੇਖਣ ਦਾ। ਤੇ ਮੈਂ ਇੱਕ ਵਾਰ ਫੇਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ, ਦਾ ਦਰਸ਼ਕਾਂ ਦਾ ਸ਼ੁਕਰੀਆ। ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ-ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗਦਿਆਲ ਭਾਜੀ ਹੁਣੀ ਸਾਰੀ ਗੋਲਗਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ, ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ
ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਹਾਂ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਹੈ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ ਹੈ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫੇਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਦੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਦੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ
ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਜ਼ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਰਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ, ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾਅ ਪੇਚ ਜਿਹੜੇ ਦੇਖ ਕੇ
ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ ਉਹਨਾਂ ਨੂੰ ਥੋੜਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤੇ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਹੈ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਆ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਿਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ।
ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਹਿਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ। ਜਾਂ ਪਲੇਅਰ ਆ ਭਾਜੀ, ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ 7 ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਗੋਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫਿਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਹਿਲਾਂ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ। ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ
ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ। ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ
ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ। ਜਾਂ ਪਲੇਅਰ ਆ ਭਾਜੀ, ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਬਿਲਕੁਲ। ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ। ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ। ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ। ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ। ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ। ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ।
ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ ਹੈ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ, ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ
ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ। ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ, ਗੁਰਦਿਆਲ ਭਾਜੀ ਹੁਣੀ ਸਾਰੀ ਗੋਲਗੋਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ, ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਹੈ, ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ
ਤੁਰਿਆ ਆਉਂਦਾ ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਿਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਬਾਜੀ। ਥੈਂਕ ਯੂ ਇੰਡੋ ਟੀਵੀ ਦੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਬਲਗੋਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ
ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ, ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ, ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ, ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ
ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ, ਥੈਂਕ ਯੂ। ਇੰਡੋ ਟੀਵੀ ਦੇ ਸਾਰੇ ਦਰਸ਼ਕਾਂ ਦੇਖਣ ਦਾ, ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ, ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ, ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ, ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਬੁਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਫਿਰ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ
ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਹੈ, ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਿਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਭਾਜੀ ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦਾ ਦੇਖਣ ਦਾ। ਤੇ ਮੈਂ ਇੱਕ ਵਾਰ ਫੇਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਰਸ਼ਕਾਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ-ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਰਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ। ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ
ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ
ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ, ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੁਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ, ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ, ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਹੈ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ
ਉਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ ਉਹਨਾਂ ਨੂੰ ਥੋੜਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤੇ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ ਹੈ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ।
ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਹਿਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ। ਜਾਂ ਪਲੇਅਰ ਆ ਭਾਜੀ, ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਬਿਲਕੁਲ। ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੇ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਹਿਲਾਂ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇੱਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ। ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ
ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਹੈ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਿਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਦੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ। ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ
ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ। ਜਾਂ ਪਲੇਅਰ ਆ ਭਾਜੀ, ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਬਿਲਕੁਲ। ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ। ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਗੋਲਗਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ। ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਫਿਰ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ। ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ। ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ। ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ। ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ
ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ। ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ ਤੇ ਦੇਸੀ ਖੁਰਾਕੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ, ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ, ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ, ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ, ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ। ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ
ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ, ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ 7 ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ। ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ, ਗੁਰਦਿਆਲ ਭਾਜੀ ਹੁਣੀ ਸਾਰੀ ਬਲਬੋਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ, ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ, ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ, ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ, ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ।
ਇੱਕ ਪਲ ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਲੱਗਦਾ ਕਿ ਉਪਰਾਲਾ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ, ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫੇਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ 7 ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਵਲਗੋਲਗਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ।
ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ, ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ, ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ, ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ।
ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ, ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ। ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ।
ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ। ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ ਹੈ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਭਾਜੀ ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦਾ ਦੇਖਣ ਦਾ। ਤੇ ਮੈਂ ਇੱਕ ਵਾਰ ਫੇਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਾ ਜੀ, ਦਰਸ਼ਕਾਂ ਦਾ ਸ਼ੁਕਰੀਆ। ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ-ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਰਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ
ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਹੈ, ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ, ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ
ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਜ਼ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਰਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ, ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਗੋਲਗਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫਿਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ
ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ ਉਹਨਾਂ ਨੂੰ ਥੋੜਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤੇ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਆ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ।
ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ, ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ, ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਗੋਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ, ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ, ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ, ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ
ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ
ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ। ਜਾਂ ਪਲੇਅਰ ਆ ਭਾਜੀ, ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਬਿਲਕੁਲ। ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ। ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ। ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ। ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ। ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਹੈ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀ ਨੂੰ ਤੁਹਾਨੂੰ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ। ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ।
ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ ਤੇ ਦੇਸੀ ਖੁਰਾਕੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ, ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਿਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ, ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ, ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ, ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ। ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ, ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ
ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ। ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ, ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਹਿਲਾਂ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ, ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ, ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ, ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ, ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਹੈ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ
ਤੁਰਿਆ ਆਉਂਦਾ ਹੈ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ, ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ, ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ, ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ
ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ, ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ, ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ, ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ, ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਹੈ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ ਹੈ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ,
ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ, ਥੈਂਕ ਯੂ। ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ, ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ, ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ
ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਿਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਭਾਜੀ ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦਾ ਦੇਖਣ ਦਾ। ਤੇ ਮੈਂ ਇੱਕ ਵਾਰ ਫੇਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਾ ਜੀ, ਦਰਸ਼ਕਾਂ ਦਾ ਸ਼ੁਕਰੀਆ। ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ-ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਜਿਹਦੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੁਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਬੁਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ
ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਹੈ, ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਿਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ, ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗੁਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ
ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਜ਼ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਰਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ, ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫਿਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾਅ ਪੇਚ ਜਿਹੜੇ ਦੇਖ ਕੇ
ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗੁਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ।
ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਹਿਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ। ਜਾਂ ਪਲੇਅਰ ਆ ਭਾਜੀ, ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਬਿਲਕੁਲ। ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਹਿਲਾਂ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ। ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ
ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ ਹੈ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ 2-2 ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ
ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ। ਜਾਂ ਪਲੇਅਰ ਆ ਭਾਜੀ, ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਬਿਲਕੁਲ। ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ। ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੇ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ। ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ। ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ। ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ। ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ। ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ।
ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ ਤੇ ਦੇਸੀ ਖੁਰਾਕੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ, ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਬਾਜੀ। ਥੈਂਕ ਯੂ ਇੰਡੋ ਟੀਵੀ ਦੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ, ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ। ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ, ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ
ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ। ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ, ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜੂਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇੱਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ, ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ
ਤੁਰਿਆ ਆਉਂਦਾ ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਿਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਬਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗਰਦਿਆਲ ਭਾਜੀ ਹੁਣੀ ਸਾਰੀ ਗੋਲਗਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ
ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਣੀਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ, ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ, ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ, ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ, ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ, ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਆ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ, ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ।
ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ, ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ, ਥੈਂਕ ਯੂ। ਇੰਡੋ ਟੀਵੀ ਦੇ ਸਾਰੇ ਦਰਸ਼ਕਾਂ ਦਾ ਦੇਖਣ ਦਾ, ਤੇ ਮੈਂ ਇੱਕ ਵਾਰ ਫੇਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ। ਮੇਰੇ ਵੱਲੋਂ ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਦੌਰਾਨ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ ਜਾਂ ਪਲੇਅਰ ਆ ਭਾਜੀ, ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਹਾਂ। ਗਰਦਿਆਲ ਭਾਜੀ ਹੁਣੀ ਸਾਰੀ ਵਲਗੋਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ
ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ, ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ, ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ, ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ, 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ, ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ, ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫੇਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਭਾਜੀ, ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦਾ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ, ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਸ਼ੁਕਰੀਆ, ਦਾ ਦਰਸ਼ਕਾਂ ਦਾ ਸ਼ੁਕਰੀਆ। ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ-ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ? ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ? ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ ਹੈ। ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ। ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਣੇ ਹਸਪੀਟਲ ਜਾ ਕੇ ਆਏ ਆ। ਗਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਵਾਹਿਗੁਰੂ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ, ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ
ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਹਾਂ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ ਹਾਂ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬੋਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਆ, ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ, ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ, ਤੇ ਗਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ
ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਜ਼ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ, ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ। ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਰਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਾਲੇ, ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ, ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਮੀਂਹ ਥੋੜਾ ਜ਼ਿਆਦਾ ਹੋਣ ਕਰਕੇ, ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ, ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫਿਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਾਲਾ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਨੂੰ ਜਾ ਰਹੀਆਂ। ਜਿੱਦਾਂ ਜਿਹੜਾ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਣੀਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ, ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ, ਤੁਹਾਡੇ ਦਾਅ ਪੇਚ ਜਿਹੜੇ ਦੇਖ ਕੇ
ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ ਆ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਹੈ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ, ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ, ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਿਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਬਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਦੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ ਸੱਟ ਵੱਜੀ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗੁਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ।
ਕਿਹੜਾ ਮੈਚ ਤੁਹਾਨੂੰ ਰੋਮਾਂਚਕ ਲੱਗਿਆ? ਸਭ ਤੋਂ ਆਨੰਦ ਜਿਹੜਾ ਹੈਗਾ ਕਿਹੜੇ ਮੈਚ ਦੇ ਵਿੱਚ ਆਇਆ? ਸੈਮੀਫਾਈਨਲ ਦੇ ਵਿੱਚ ਜਾਂ ਸਟਾਰਟਿੰਗ ਵਾਲੇ ਜਿਹੜੇ ਮੁਕਾਬਲੇ ਤੁਹਾਨੂੰ ਉਹਨਾਂ ਵਿੱਚ ਜ਼ਿਆਦਾ ਆਨੰਦ ਆਇਆ ਖੇਡਣ ਦੇ ਵਿੱਚ? ਭਾਜੀ ਤਕਰੀਬਨ ਸ਼ੁਰੂ ਤੋਂ ਲੈ ਕੇ ਹੀ ਸਾਰੇ ਮੈਚ ਇਦਾਂ ਦੇ ਸੀਗੇ ਕਿ ਇਹਨਾਂ ਖੇਡਾਂ 'ਚ ਦੋ ਦੋ ਪਲੇਅਰ ਇੰਟਰਨੈਸ਼ਨਲ ਲੈਵਲ ਦੇ ਪਾਏ ਗਏ, ਬਾਕੀ ਪਲੇਅਰ ਲੋਕਲ ਟੀਮਾਂ ਦੇ ਖਿਡਾਏ ਗਏ, ਜਿਹਦੇ 'ਚ ਬਹੁਤ ਟਫ ਮੁਕਾਬਲੇ ਹੋਏ। ਕੁਆਟਰ ਫਾਈਨਲ ਤੋਂ ਲੈ ਕੇ ਸਾਰੇ ਮੈਚ ਫਾਈਨਲ ਵਰਗੇ ਮੈਚ ਹੋਏ ਸਾਰੇ। ਪਹਿਲੇ ਜਿਸ ਤਰੀਕੇ ਨਾਲ ਫਾਈਨਲ ਦੇ ਵਿੱਚ ਗੋਲਡੀ ਗਾਗੋਵਾਲ ਦੇ ਸੱਟ ਲੱਗਦੀ ਆ ਤਾਂ ਉਸ ਸੱਟ ਨਾਲ ਇੱਕ ਵਾਰੀ ਜਿਹੜਾ ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਜਾਂਦਾ, ਸਾਰੇ ਪਲੇਅਰ ਉਸ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਦੇ ਆ। ਤਾਂ ਉਹ ਜਿਹੜਾ ਉਹ ਟਾਈਮ ਸੀ, ਉਸ ਟਾਈਮ ਨੂੰ ਤੁਸੀਂ ਜੇ ਆਪਣੇ ਲਫ਼ਜ਼ਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਕਹਿਣਾ ਚਾਹੋ ਤਾਂ ਕਿਵੇਂ ਬਿਆਨ ਕਰ ਸਕਦੇ ਹੋ? ਤੁਹਾਡੀਆਂ ਮਨ ਦੇ ਵਿੱਚ ਕੀ ਆ ਰਿਹਾ ਸੀ ਉਸ ਸਮੇਂ? ਭਾਜੀ ਜਿਹੜਾ ਇੱਕ ਪਲੇਅਰ ਤਿਆਰ ਹੁੰਦਾ ਬਹੁਤ ਸਮਾਂ ਲੱਗਦਾ। ਜਿਹੜੀ ਕਬੱਡੀ ਆ ਉਹ ਸੱਟਾਂ ਫੇਟਾਂ ਦੀ ਖੇਡ ਆ ਤੇ ਕਈ ਵੱਡੀਆਂ ਸੱਟਾਂ ਕਬੱਡੀ ਦੇ ਵਿੱਚ ਪਹਿਲਾਂ ਵੀ ਪਲੇਅਰਾਂ ਦੇ ਲੱਗ ਚੁੱਕੀਆਂ, ਜਾਂ ਪਲੇਅਰ ਆ ਭਾਜੀ ਪਲੇਅਰ ਦੀ ਲਾਈਫ ਇੱਕ ਕੱਚੇ ਤੰਦ ਤੇ ਖੜੀ ਆ। ਬਿਲਕੁਲ ਬਿਲਕੁਲ। ਮੀਂਹ ਥੋੜਾ ਜ਼ਿਆਦਾ ਹੋਣ ਕਰਕੇ ਸਲਿੱਪਰੀ ਗਰਾਊਂਡ ਕਰਕੇ ਮੈਚ ਵੀ 2 ਘੰਟੇ ਫਾਈਨਲ ਵਾਲੇ ਦਿਨ ਰੋਕੇ ਗਏ, ਪਰ ਉਸ ਤੋਂ ਬਾਅਦ ਦੁਬਾਰਾ ਮੀਂਹ ਤੋਂ ਬਾਅਦ ਸਟਾਰਟ ਮੈਚ ਹੋਇਆ। ਥੋੜਾ ਜ਼ਿਆਦਾ ਸਲਿੱਪਰੀ ਕਾਰਨ ਵੀ ਇਹ ਕਹਿ ਸਕਦੇ ਕਿ ਸੱਟ ਦੇ ਜ਼ਿਆਦਾ ਚਾਂਸ ਇਸ ਤਰੀਕੇ ਨਾਲ ਹੋ ਗਏ। ਗੋਲਡੀ ਦੀ ਸਥਿਤੀ ਹੁਣ ਕੀ ਆ ਵੀਰ? ਉਹ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ ਕਿ ਗੋਲਡੀ ਦੀ ਜਿਹੜੀ ਹੁਣ ਫਿਜ਼ੀਕਲ ਸਿਚੁਏਸ਼ਨ ਹੈ ਜਾਂ ਉਹ ਕਿੰਨਾ ਹਾਲਾਤਾਂ ਦੇ ਵਿੱਚ ਹੈ? ਭਾਜੀ ਅਸੀਂ ਸਾਰੇ ਜਾਣੇ ਹਸਪੀਟਲ ਜਾ ਕੇ ਆਏ ਆ। ਗੁਰਦਿਆਲ ਭਾਜੀ ਹੁਣੀ ਸਾਰੀ ਬੁਲਬੁਲਕਾ ਕਬੱਡੀ ਕਲੱਬ ਤੇ ਗੋਲਡੀ ਨਾਲ ਗੱਲਬਾਤ ਕਰਕੇ ਮਿਲ ਕੇ ਉਹਨੂੰ ਹੌਸਲਾ ਵੀ ਦਿੱਤਾ ਇਸ ਗੱਲ ਦਾ, ਪਰ ਉਹ ਕੱਲ੍ਹ ਨੂੰ ਭਾਜੀ ਉਹਦਾ ਆਪਰੇਟ ਹੋਣ ਜਾ ਰਿਹਾ ਤੇ ਕਰੇ ਉਹ ਜਲਦੀ ਭਾਜੀ 2-3 ਮਹੀਨੇ ਦੇ ਵਿੱਚ ਉਹ ਰਿਕਵਰੀ ਕਰ ਜਾਊਗਾ। ਹਾਂ, ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਕਿ ਜਲਦੀ ਉਹ ਕਬੱਡੀ ਦੇ ਮੈਦਾਨਾਂ ਦੇ ਵਿੱਚ ਦੁਬਾਰੇ ਫੇਰ ਉਸੇ ਤਰ੍ਹਾਂ ਖੇਡੇ ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਉਹਨੂੰ ਜਿਹੜਾ ਹੈਗਾ ਉਹਦਾ ਨਾਂ ਹੋਰ ਰੌਸ਼ਨ ਕਰੇ। ਅਗਲੀ ਗੱਲ ਆਪਣਾ ਪਹਿਲਾਂ ਤੁਹਾਡੇ ਨਾਲ ਮੈਂ ਇਹ ਕਰਨੀ ਚਾਹੁੰਦਾ ਵੀਰ, ਸੰਦੀਪ ਨੰਗਲ ਅੰਬੀਆਂ ਹੈ ਨਾ, ਬੜਾ ਸਟਾਰ ਖਿਡਾਰੀ ਸੀ ਸਾਡਾ, ਸਾਡੇ ਤੋਂ ਵਿਛੜ ਗਿਆ, ਸਾਡੇ ਤੋਂ ਦੂਰ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਕਬੱਡੀ ਨੂੰ ਕਿੰਨਾ ਕੁ ਘਾਟਾ ਪਿਆ ਸੰਦੀਪ ਦੇ ਜਾਣ ਨਾਲ, ਜਾਂ ਸੰਦੀਪ ਦੀ ਕਮੀ ਹੈ ਜਿਹੜੀ ਪੰਜਾਬ ਦੇ ਖਿਡਾਰੀਆਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨ ਖਿਡਾਰੀਆਂ ਨੂੰ ਜਿਹੜੇ ਉਦੋਂ ਤੋਂ ਸਿੱਖ ਰਹੇ ਸੀ, ਸਿੱਖ ਕੇ ਅੱਗੇ ਵਧ ਰਹੇ ਸੀ, ਉਹਨਾਂ ਨੂੰ ਕਿੰਨਾ ਕੁ ਘਾਟਾ ਪਿਆ? ਭਾਜੀ ਆਲ ਓਵਰ ਵਰਲਡ ਦੇ ਵਿੱਚ ਹੀ ਸੰਦੀਪ ਦਾ ਬਹੁਤ ਜ਼ਿਆਦਾ ਘਾਟਾ ਪਿਆ ਕਬੱਡੀ ਨੂੰ, ਤੇ ਬਹੁਤ ਕਲੱਬਾਂ ਕਬੱਡੀ ਤੋਂ ਪਿੱਛੇ ਜਾ ਰਹੀਆਂ। ਜਿੱਦਾਂ ਫਿਰ ਆਸਟ੍ਰੇਲੀਆ ਸਿੱਖ ਕੇ ਖੇਡਾਂ ਹੋਈਆਂ, ਦੁਬਾਰਾ ਇੱਕ ਹੁਲਾਰਾ ਕਹਿ ਸਕਦੇ ਕਬੱਡੀ ਨੂੰ ਮਿਲਿਆ, ਪਰ ਉਹਦੇ ਜਾਣ ਨਾਲ ਭਾਜੀ ਪਲੇਅਰਾਂ 'ਚ ਵੀ ਉਸ ਦਿਨ ਤੋਂ ਲੈ ਕੇ ਸੋਗ ਦੀ ਲਹਿਰ ਆ ਤੇ ਸਾਰੇ ਕਬੱਡੀ ਜਗਤ 'ਚ ਉਹਦਾ ਫੈਮਿਲੀ ਨੂੰ ਤਾਂ ਦੁੱਖ ਹੋਣਾ, ਸਾਰਿਆਂ ਨੂੰ ਭਾਜੀ ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪੈ ਗਿਆ। ਮੈਨੂੰ ਲੱਗਦਾ ਕਿ ਅਗਰ ਅੱਜ ਸੰਦੀਪ ਸਾਡੇ ਵਿਚਕਾਰ ਹੁੰਦਾ ਤਾਂ ਇਹਨਾਂ ਮੈਚਾਂ ਦੀ ਸ਼ਾਨ ਸੰਦੀਪ ਨੇ ਬਣਨਾ ਸੀ, ਇਹਨਾਂ ਮੈਚਾਂ ਦੇ ਵਿੱਚ ਜਿਹੜਾ ਖੇਡਣਾ ਸੀ। ਤਾਂ ਮੈਨੂੰ ਲੱਗਦਾ ਕਿ ਹੋਰ ਵੀ ਇਹ ਰੌਚਕ ਜਿਹੜੀਆਂ ਗੇਮਾਂ ਇਹ ਜਿਹੜੀਆਂ 34ਵੀਆਂ ਸਿੱਖ ਗੇਮਾਂ ਇਹ ਹੋਰ ਵੀ ਰੌਚਕ ਹੋਣੀਆਂ ਸੀ। ਕੀ ਕਹਿਣਾ ਜੀ ਭਾਜੀ? ਇੱਦਾਂ ਦੇ ਸਟਾਰ ਪਲੇਅਰ ਭਾਜੀ ਬਹੁਤ ਟਾਈਮ ਬਾਅਦ ਜਨਮ ਲੈਂਦੇ ਆ ਤੇ ਬਹੁਤ ਲੰਮਾ ਟਾਈਮ ਕਬੱਡੀ ਖੇਡੀ, ਅਸੀਂ ਇੱਥੇ ਵੀ ਕਬੱਡੀ ਖੇਡੇ ਆ ਤੇ ਇਹਨਾਂ ਸਟਾਰ ਪਲੇਅਰਾਂ ਨਾਲ ਭਾਜੀ ਰੌਣਕ ਆ, ਫੇਰ ਹੀ ਮੇਲੇ ਵਧੀਆ ਲੱਗਦੇ ਸਾਰੇ ਜਾਣੇ। ਪਹਿਲੇ ਆਖਰੀ ਸਵਾਲ ਤੁਹਾਨੂੰ ਕਰ ਰਹੇ, ਜਿਹੜੇ ਨੌਜਵਾਨ ਕਬੱਡੀ ਖੇਡ ਰਹੇ ਆ ਜਾਂ ਖੇਡਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਗੇਮ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿੱਦਾਂ ਦੀ ਡਾਈਟ ਉਹਨਾਂ ਨੂੰ ਰੱਖਣੀ ਚਾਹੀਦੀ ਹੈ? ਇੱਕ ਚੰਗਾ ਖਿਡਾਰੀ ਬਣਨ ਵਾਸਤੇ ਉਹਨਾਂ ਨੂੰ ਕਿੱਦਾਂ ਦੀ ਪ੍ਰੈਕਟਿਸ ਹੈ ਜਾਂ ਕਿੰਨੀ ਕੁ ਪ੍ਰੈਕਟਿਸ ਆ ਉਹ ਕਰਨੀ ਚਾਹੀਦੀ ਹੈ? ਜ਼ਰੂਰ ਦੱਸੋ, ਕਿਉਂਕਿ ਬਹੁਤੇ ਖਿਡਾਰੀਆਂ ਵਾਸਤੇ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਹੋ, ਤੁਹਾਨੂੰ ਦੇਖ ਕੇ ਉਹਨਾਂ ਨੇ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ। ਤੁਹਾਡੇ ਦਾ ਪੇਚ ਜਿਹੜੇ ਦੇਖ ਕੇ ਉੱਦਾਂ ਦੀ ਗੇਮ ਹੈ ਜਿਹੜੀ ਖੇਡਣੀ ਸਟਾਰਟ ਕਰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਗੇਮ ਉਹ ਆਪਣੀ ਹੋਰ ਵਧੀਆ ਕਰ ਸਕਦੇ, ਅੱਗੇ ਵਧਾ ਸਕਦੇ ਆ। ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਪਲੇਅਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਇੱਕ ਚੰਗੇ ਕੋਚ ਦੀ ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਆ। ਨਾ ਕਿ ਜੋ ਅੱਜ ਕੱਲ੍ਹ ਕਬੱਡੀ 'ਚ ਕੋਚ ਆ, ਨਾ ਕਿ ਉਹਨਾਂ ਕੋਚਾਂ ਦੀ ਤੁਹਾਨੂੰ ਸੁਲਝੇ ਹੋਏ ਜਿਹੜੇ ਆਪ 10-15 ਸਾਲ ਕਬੱਡੀ ਖੇਡੇ ਆ, ਉਹਨਾਂ ਤੋਂ ਭਾਜੀ ਇੱਕ ਪਲੇਅਰ ਨੂੰ ਮਿਹਨਤ ਕਰਨ ਦਾ ਪਤਾ ਲੱਗ ਜੂਗਾ, ਦੂਜਾ ਨਾਲ ਖੁਰਾਕ ਦਾ ਪਤਾ ਲੱਗ ਜੂਗਾ ਕਿ ਤੁਸੀਂ ਕੀ ਚੀਜ਼ਾਂ ਖਾ ਕੇ ਤੁਸੀਂ ਲੰਮਾ ਟਾਈਮ ਖੇਡ ਸਕਦੇ ਆ, ਜਾਂ ਤੁਹਾਨੂੰ ਕਿੰਨੀ ਪ੍ਰੈਕਟਿਸ ਕਰਨੀ ਜ਼ਰੂਰੀ ਆ। ਇਹ ਚੀਜ਼ਾਂ ਦਾ ਭਾਜੀ ਬਹੁਤ
ਚੰਗੇ ਕੋਚਾਂ ਦਾ ਕਬੱਡੀ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਭਾਜੀ। ਇੱਕ ਹੋਰ ਵੀ ਹੈ ਕਿ ਕਈ ਵਾਰੀ ਖਿਡਾਰੀ ਇਹ ਆ ਵੀ ਆਪਣੀ ਫਿਟਨੈਸ ਇੰਪਰੂਵ ਕਰਨ ਵਾਸਤੇ ਜਾਂ ਛੇਤੀ ਆਪਣੀ ਬਾਡੀ ਨੂੰ ਜਾਂ ਸਰੀਰਕ ਤਾਕਤ ਵਧਾਉਣ ਵਾਸਤੇ ਕਈ ਵਾਰੀ ਸਟੀਰੋਇਡ ਦੀ ਜਿਹੜੀ ਵਰਤੋਂ ਆ ਸ਼ੁਰੂ ਕਰ ਦਿੰਦੇ ਆ, ਸਟੀਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਭਾਜੀ ਉਹ ਪਲੇਅਰ ਦੀ ਲਾਈਫ ਬਹੁਤ ਘੱਟ ਜਾਂਦੀ ਆ। 2 ਤੋਂ 3 ਸਾਲ ਦੇ ਵਿੱਚ ਪਲੇਅਰ ਭਾਜੀ ਉਸ ਚੀਜ਼ ਨਾਲ ਅਪ ਤਾਂ ਜ਼ਰੂਰ ਹੋ ਜਾਊਗਾ, ਪਰ 2-3 ਸਾਲ ਤੋਂ ਬਾਅਦ ਉਹ ਪਲੇਅਰ ਲੰਮਾ ਟਾਈਮ ਗਰਾਊਂਡਾਂ ਦੇ ਵਿੱਚ ਨਹੀਂ ਟਿਕ ਸਕਦਾ ਭਾਜੀ। ਯਾਨੀ ਕਿ ਸਾਡੀ ਦੇਸੀ ਖੁਰਾਕ ਆ ਜਿਹੜੀ ਬਦਾਮ, ਘਿਓ ਤੇ ਹੋਰ ਜਿਹੜੀਆਂ ਦੇਸੀ ਖੁਰਾਕਾਂ ਹੈ ਉਹਨਾਂ ਨਾਲ ਹੀ ਕਬੱਡੀ ਲੰਬਾ ਸਮਾਂ ਖੇਡੀ ਜਾ ਸਕਦੀ ਹੈ। ਕਬੱਡੀਆਂ ਪਾਈਆਂ ਜਾ ਸਕਦੀਆਂ, ਜੱਫੇ ਲਗਾਏ ਜਾ ਸਕਦੇ ਹੈ ਤੇ ਦੇਸੀ ਖੁਰਾਕ ਹੀ ਜਿਹੜੀ ਹੈਗੀ ਉਹ ਮੂਹਰੇ ਰੱਖਣੀ ਚਾਹੀਦੀ, ਅੱਗੇ ਰੱਖਣੀ ਚਾਹੀਦੀ ਹੈ। ਨਾਲ ਮਿਹਨਤ ਤੇ ਸਾਡੇ ਜਿਹੜੇ ਵਧੀਆ ਕੋਚ ਨੇ ਉਹਨਾਂ ਦੀ ਗਾਈਡੈਂਸ। ਚੰਗੇ ਕੋਚਾਂ ਦੀ ਭਾਜੀ ਟੀਮਾਂ ਨੂੰ ਜ਼ਰੂਰ ਚੋਣ ਕਰਨੀ ਚਾਹੀਦੀ ਹੈ। ਜੇ ਟੀਮ ਦੇ ਵਿੱਚ ਜਿੱਦਾਂ ਅੱਜ ਤੋਂ 15 ਸਾਲ ਪਹਿਲਾਂ ਅਸੀਂ ਵੀ ਖੇਡਦੇ, ਚੰਗੇ ਕੋਚ ਮੂਹਰੇ ਹੋਣਗੇ। ਅੱਜ ਕੱਲ੍ਹ ਜਿਹੜੇ ਜੀ ਪੁਰਾਣੇ ਕਬੱਡੀ ਖੇਡਦੇ ਤਕਰੀਬਨ ਸਾਰੇ ਪਿੱਛੇ ਹੋ ਕੇ ਬੈਠ ਗਏ ਆ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਜੇ ਉਹ ਦੁਬਾਰਾ ਅੱਗੇ ਆਉਣਗੇ ਤੇ ਤਾਂ ਹੀ ਕਬੱਡੀ ਨੂੰ ਭਾਜੀ ਹੋਰ ਉੱਪਰ ਜਾ ਸਕਦੀ ਆ। ਚੰਗੇ ਕੋਚਾਂ ਦੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਕ ਹੋਰ ਜਿਹੜਾ ਮੇਰੇ ਸਵਾਲ ਅਸਲ 'ਚ ਜਦੋਂ ਗੱਲ ਕਰਦੇ ਆ ਤਾਂ ਸਵਾਲ ਦੇ ਮਗਰ ਸਵਾਲ ਤੁਰਿਆ ਆਉਂਦਾ। ਇੱਕ ਖਿਡਾਰੀਆਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਕਬੱਡੀ ਸੱਟਾਂ ਫਿੱਟਾਂ ਦੀ ਖੇਡ ਆ ਤੇ ਜਿਹੜੇ ਖਿਡਾਰੀ ਅਪਾਹਜ ਹੋ ਜਾਂਦੇ ਆ ਜਾਂ ਉਹਨਾਂ ਨੂੰ ਖੇਡ ਮੈਦਾਨ ਦੇ ਵਿੱਚ ਇੱਕ ਗੰਭੀਰ ਸੱਟ ਲੱਗ ਜਾਂਦੀ ਹੈ ਜਿਹਦੇ ਕਰਕੇ ਉਹ ਦੁਬਾਰਾ ਖੇਡਣ ਦੇ ਕਾਬਿਲ ਨਹੀਂ ਰਹਿੰਦੇ, ਉਹਨਾਂ ਖਿਡਾਰੀਆਂ ਨੂੰ ਸਾਂਭਣਾ ਵੀ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਤੁਹਾਡੇ ਵਰਗੇ ਸਟਾਰ ਖਿਡਾਰੀ ਹੈ ਜਿਹੜੇ ਅੱਜ ਪੂਰਾ ਜਿਨ੍ਹਾਂ ਦਾ ਨਾਮ ਕਬੱਡੀ ਦੇ ਵਿੱਚ ਚੱਲਦਾ, ਇਹਨਾਂ ਨੂੰ ਮੈਨੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਉਹਨਾਂ ਖਿਡਾਰੀਆਂ ਨੂੰ ਸਾਂਭਣ ਵਾਸਤੇ ਵੀ ਜਿਹੜੇ ਖਿਡਾਰੀ ਅੱਜ ਮੈਦਾਨਾਂ ਦੇ ਵਿੱਚ ਨਹੀਂ ਖੇਡ ਸਕਦੇ ਤੇ ਕਬੱਡੀ ਕਰਕੇ ਜਿਹੜਾ ਉਹ ਅਪਾਹਜ ਹੋਏ ਹੈ। ਜੀ ਭਾਜੀ ਕਾਫੀ ਪਲੇਅਰ ਆ ਜਿਹੜੇ ਇਦਾਂ ਦੇ ਬਹੁਤ ਗੰਭੀਰ ਸੱਟਾਂ ਵੱਜੀਆਂ ਜਿਹੜੇ ਉਹ ਦੁਬਾਰਾ ਲਾਈਫ ਟਾਈਮ ਲਈ ਕਬੱਡੀ ਤੋਂ ਦੂਰ ਹੋਣਾ ਪੈ ਗਿਆ। ਤੇ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਵਰਲਡ ਦੇ ਸਾਰੇ ਪ੍ਰਮੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਪਲੇਅਰ ਤਕੜਾ ਹੁੰਦਾ ਆ ਉਹਦੇ ਨਾਲ ਸਾਰੇ ਖੜ ਜਾਂਦੇ ਆ, ਪਰ ਜਦੋਂ ਪਲੇਅਰ ਛੱਡ ਜਾਂਦਾ ਜ਼ਰੂਰ ਉਹਦਾ ਹਾਲ ਚਾਲ ਪੁੱਛਿਆ ਕਰੋ ਜਿਹਨੇ ਤੁਹਾਡੇ ਲਈ ਇੰਨੇ ਸਾਲ ਕਬੱਡੀ ਖੇਡੀ ਹੁੰਦੀ ਆ। ਤੇ ਅੱਜ ਬਹੁਤ ਸਾਰੇ ਇਦਾਂ ਦੇ ਸਟਾਰ ਆ ਵੀ ਉਹ ਘਰੇ ਬੈਠੇ ਆ, ਚਾਹੇ ਉਹ ਕਿਸੇ ਉਹਨਾਂ ਪਲੇਅਰਾਂ ਦੀ ਗਲਤੀ ਆ ਜਾਂ ਉਹ ਕਿਸੇ ਤਰ੍ਹਾਂ ਵੀ, ਪਰ ਉਹਨਾਂ ਦਾ ਵੀ ਜ਼ਰੂਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਾਲੇ ਬਹੁਤ ਬਹੁਤ ਧੰਨਵਾਦ ਵੀਰ, ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਤੁਹਾਡੀ ਪੂਰੀ ਟੀਮ ਦਾ, ਇਸ ਕੱਪ ਨੂੰ ਕਰਾਉਣ ਵਾਲੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਜੀ। ਥੈਂਕ ਯੂ ਇੰਡੋ ਟੀਵੀ ਤੇ ਸਾਰੇ ਦਰਸ਼ਕਾਂ ਦੇਖਣ ਦਾ। ਤੇ ਮੈਂ ਇੱਕ ਵਾਰ ਫਿਰ ਧੰਨਵਾਦ ਆਸਟ੍ਰੇਲੀਆ ਦੀ ਸਾਰੀ ਸੰਗਤ ਦਾ ਕਰਨਾ ਜਿਨ੍ਹਾਂ ਨੇ ਗੋਲਡੀ ਗਾਗੇਵਾਲ ਦੇ ਇੱਕ ਅਨਾਉਂਸਮੈਂਟ ਏਡੀ 7 ਵਜੇ ਤੇ ਏਡੀ ਵੱਡੇ ਪੱਧਰ ਤੇ ਮਦਦ ਕੀਤੀ ਮੇਰੇ ਵੱਲੋਂ ਤੇ ਗੁਰਦਿਆਲ ਭਾਜੀ ਤੇ ਡਾਕਟਰ ਸਾਹਿਬ ਹਰਜਿੰਦਰ ਡਾਕਟਰ ਸਾਹਿਬ ਸਾਰਿਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਸ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। 34ਵੀਆਂ ਸਿੱਖ ਖੇਡਾਂ ਸਮਾਪਤ ਹੋਈਆਂ। ਇਸ ਦੌਰਾਨ ਵੱਖ-ਵੱਖ ਤਰ੍ਹਾਂ ਦੇ ਰੋਮਾਂਚਕ ਮੁਕਾਬਲੇ ਜਿਹੜੇ ਕਬੱਡੀ ਦੇ ਦੇਖਣ ਮਿਲੇ। ਕਬੱਡੀ ਦੇ ਨਾਲ ਨਾਲ ਹੋਰਨਾਂ ਗੇਮਾਂ ਦੇ ਵਿੱਚ ਵੀ ਜਿਹੜੀਆਂ ਪੂਰਨ ਤੌਰ ਤੇ ਖੇਡਾਂ ਖੇਡੀਆਂ ਗਈਆਂ। ਸੋ ਇਸ ਵੇਲੇ ਸਾਡੇ ਨਾਲ ਕਬੱਡੀ ਦੇ ਸਟਾਰ ਪਲੇਅਰ ਪਾਲਾ ਜਲਾਲਪੁਰੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੇ ਵੀਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੰਡੋਸ ਟੀਵੀ ਤੇ। ਭਾਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਾਲੇ ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਕਿੱਦਾਂ ਦੇ ਪੂਰਾ ਜਿਹੜਾ ਟੂਰਨਾਮੈਂਟ ਤੁਹਾਨੂੰ ਲੱਗਿਆ, ਕਿੱਦਾਂ ਦੀ ਜਿਹੜਾ ਤੁਹਾਡਾ ਮਨ ਦੇ ਭਾਵ ਕੀ ਹੈ ਇਸ ਟੂਰਨਾਮੈਂਟ ਬਾਰੇ? ਭਾਜੀ ਆਸਟ੍ਰੇਲੀਆ ਦੇ ਵਿੱਚ 34ਵਾਂ ਸਿੱਖ ਖੇਡਾਂ 'ਚ ਭਾਜੀ ਟੌਪ ਦੇ ਸਟਾਰ ਇੰਡੀਆ ਤੋਂ ਜਾਂ ਹੋਰ ਬਾਹਰਲੀਆਂ ਵੱਖ-ਵੱਖ ਕੰਟਰੀਆਂ ਤੋਂ ਸਾਰੇ ਟੌਪ ਦੀ ਟੀਮ ਖੇਡੀ ਤੇ ਬਹੁਤ ਵੱਡੇ ਮੁਕਾਬਲੇ ਭਾਜੀ ਹੋਏ ਜੀ।